हाँ जी सत श्री अकाल जी, की हाल चाल सारे दा? कैम सारे ने आपा भी कैम है? मैं नहीं कैम, गर्मी अत दी कपड़े सुक जाए बैठे ते हुण जा कपड़े सुके सुचे कपड़े सुचे ही सुचे ही जूठे नहीं है। ते यार बड़े जाना ने मैसेज किए ही, बड़े जाना ने कहा ही इंस्टाग्राम से मैंने मैसेज किए, यूट्यूब से भी थोड़े बहुत लोगों ने मैंने पूछ लिया, जिन्नी का अपनी वीडियो वेंदे उन्होंने पूछ लिया क्यों भी तो कहते कि यात्रा से किदा गए किन्ने पैसे लगे, क्योंकि कई लोग तो होंगे जिन्होंने इनफॉर्मेशन होंगी है क्योंकि जोड़े कई गए होंगे तो कई बार साडे वर्गे भी होंगे आ, क्योंकि अं भी कदी ना कदी तो शुरुआत करी दी है कि ना कि पहली बार जो जाइदा। तो मैं सोचा कि आप वीडियो बना दी है, तो नाले ਜਿਹੜਾ ਵੀਰ ਭਰਾ ਜਾਣਾ ਚਾਹੁੰਦਾ ਵਾ ਉਹਨੂੰ ਥੋੜੀ ਬਹੁਤੀ ਹੈਲਪ ਹੋ ਜਾਊਗੀ, ਐਸਟੀਮੇਟ ਹੋ ਜਾਊਗਾ ਕਿੰਨਾ ਖਰਚਾ, ਕੀ ਐਸਟੀਮੇਟ ਹੋ ਜਾਊਗਾ ਕਿੱਦਾਂ ਕਿੱਦਾਂ ਜਾਣਾ ਕਿੰਨਾ ਕੁ ਖਰਚਾ ਆਉਣਾ ਵਾ, ਤੇ ਸਾਡੇ ਕਰਕੇ ਹੀ ਇੱਕ ਅੱਧਾ ਬੰਦਾ ਵਿਚਾਰਾ ਦਰਸ਼ਨ ਕਰ ਆਵੇ, ਹੋਰ ਕੀ ਚਾਹੀਦਾ ਯਾਰ, ਕਿਉਂ ਸਾਡੀ ਵੀਡੀਓ ਬਣਾਉਣੀ ਸਫਲ ਇੱਕ ਬੰਦਾ ਵੀ ਸਾਡੀ ਵੀਡੀਓ ਕਰਕੇ ਇੱਥੇ ਦਰਸ਼ਨ ਕਰ ਆਵੇ ਤੇ ਯਾਰ। ਤੇ ਬਾਕੀ ਯਾਰ ਇੱਦਾਂ ਵਾ ਕਿ ਹੇਮਕੋਟ ਸਾਹਿਬ ਜਾਣ ਲਈ ਸਭ ਤੋਂ ਪਹਿਲਾਂ ਤਾਂ ਅਸੀਂ ਟ੍ਰੇਨ ਕਰਾਈ ਸੀ ਅੰਮ੍ਰਿਤਸਰ ਤੋਂ ਕਰਾਈ ਸੀ ਅਸੀਂ ਟ੍ਰੇਨ ट्रेन हाडी हरिद्वार तक ही सवेरे 5:10 ते चली ही, है ना 6:10 ते चली ही सवेरे ट्रेन साडी अमृतसर तो हरिद्वार, उच साडे लगे ही 195 रुपए, है ना 195 रुपए दा कोई ज्यादा नहीं पर पर्सन पर पर्सन, ते क्योंकि अहीं बुकिंग कराई है, बुकिंग पहलो हफ्ता पहलो करा लो, 1.5-2 हफ्ते पहलो, बाकी क्योंकि ਸੀਟਾਂ ਨਹੀਂ ਮਿਲਦੀਆਂ ਛੇਤੀ ਕਿਉਂਕਿ ਟ੍ਰੇਨ ਹੌਲੀਡੇ ਚੱਲਦੇ ਨੇ, ਹੌਲੀਡੇ ਚੱਲਦੇ ਆ ਸਾਰਿਆਂ ਨੇ ਬੁਕਿੰਗ ਹੁੰਦੀ ਆ ਬਸ ਬਸ। ਹਾਂਜੀ ਆਪਾਂ ਹੈਗੇ ਹਾਂ ਕਿ ਟਿਕਟਾਂ ਪਹਿਲਾਂ ਬੁੱਕ ਕਰਾ ਲਿਓ, ਯਾਰ ਦੋਸਤ ਆ ਗਏ ਸਾਡੇ ਤੇ ਗੱਲ ਭੁੱਲ ਗਈ ਫਿਰ ਯਾਰ ਕੀਤੀ ਕਿੰਨਾ ਟਾਈਮ ਲਾ ਕੇ, ਤੇ ਮਤਲਬ ਕਿ ਪਹਿਲਾਂ ਟਿਕਟਾਂ ਬੁੱਕ ਕਰਾ ਲਿਓ ਬਾਅਦ ਚੋਂ ਮਿਲਦੀਆਂ ਨਹੀਂ, ਜੇ ਆਪਾਂ ਸਡਨਲੀ ਕਹੀਏ ਨਾ ਕਿ ਆਪਾਂ ਕੱਲ੍ਹ ਜਾਣਾ ਵਾ ਤੇ ਅੱਜ ਟਿਕਟਾਂ ਕਰਾ ਲਈਏ ਇੱਦਾਂ ਸਿਸਟਮ ਨਹੀਂ ਹੋਣਾ, ਕਿਉਂ ਵੀ ਤੇ ਨਾ ਹੀ ਤੁਹਾਨੂੰ ਸਟੇਸ਼ਨ ਤੋਂ ਉਹਦੀ ਉਹ हरिद्वार ट्रेन ते 200 रुपया लग गया, ठीक है 200 रुपया हरिद्वार पहुंच गए, हरिद्वार तो गंगा ते जाके उत्थे इशनान करो, उत्थे दा माहौल वेखो क्योंकि हर एक चीज वेखे नाली या वेखो, ते इशनान भी कर ले जे किता दिल करूगा, ते जे कोई नहीं टाइम हैगा ते ज्यादा कोई ज्यादा काला हो मेरा यरगा वीर, क्यों भी आपां ते इशनान कीता ही ना, ओ बाहर निकलदे ही आटो मिल जाना जेड़ा ज्यादा काला वीर आ, ज्यादा काला मतलब की इशनान करन च, हां ओदा तुसीं जे हरिद्वार तो तुर के जाओगे ना, हरिद्वार पहुंच के तुसीं स्टेशन तो बाहर निकलना ते तुसीं गंगा तक हर की पौड़ी तुर के जा सकदे, 1-2 किलोमीटर सिर्फ राह है, नहीं जी करता जान दा तुर के ते फिर 10 रुपए लेने आटो वाले ने उन्हें ला देना बस बस, फिर तुसीं आटो भी कर सकदे हर की पौड़ी तक, उन्हें भी पर पहले ही ला देना तुहानू, उन्हें सीधा नहीं खड़ना हर की पौड़ी, थोड़ा तुरना तुहानू तां भी पैना, इस तों चंगा तुसीं अगे जाके भी ट्रैकिंग करनी हेमकोट साहिब ते इत्थों 1-2 किलोमीटर कर लिओ, क्योंकि हर की पौड़ी पहुंच के ते फिर उह पुल पार करके मेन रोड ते जाके है ना परली साइड ते, ते फिर आपां उत्थों लैणा टैंपू ऋषिकेश लई, 100 रुपया मंगना पर आपां 60 देणे, उन्हें कदी तुहानू 100 कहना ते कई दे हानू बंदे इहो जे भी टक्करे ही आउंदे आ वक्त जदों अहीं ऋषिकेश तों हरिद्वार आउणा सी कहिंदा 700 रुपया 5 बंदिआं दा माहौल करदे ही ओ, मैं कहा ठीक है सर अहीं कहिड़ा बिल्ली रहीआं, ते 50 जां 60 60 जां 70 रुपए है ना, 70 हो गए हुण 60 रुपए है ना, 50 पहलो ही हां इन्ने कहे गए पहलो 50 ही हुण 60 जां वध तों वध 70 होणगे है ना, नहीं भाई 70 नहीं कहिंदे 60 मैनूं पूरा नहीं ना याद, हुण मैं ताईं ताईं इहने चौके लिआंदा दुकान तों स्पैशल छुट्टी करा के दी, ते 60 रुपए लऊगा तुहाडा बंदा 260 रुपए हो गए टोटल, पागल है मेरी गल सुन, 260 रुपए टोटल ऋषिकेश पहुंच जाना घरों, अच्छा घरों सिर्फ 260 रुपए च, जे अमृतसर जांदा कोई ते स्टेशन तो, बाकी होर वीर भरा किधरों आउंदे ओह सानू नहीं पता, मतलब अमृतसर दा दसन आ, ते बाकी ऋषिकेश साहब तुसीं रुक के उत्थों कमरा लो, जे कमरा मिलदा नहीं ते हॉल मिल जांदे आ, उत्थे लंगर पानी भी खुला, गुरुद्वारा साहब बहुत सोहणा, उत्थे तुसीं दर्शन करो एक रात उत्थे बिताओ, क्यों भी जे तुहाडा दिल आ ते तुसीं ऋषिकेश थोड़ा बहुता उत्थे राम झूला वेख सकदे जे, जानकी झूला बणिआ उत्थे उह वी वेख सकदे जे, हैना
ਲਕਸ਼ਮਣ ਝੂਲਾ ਦੇ ਬੰਦ ਹੈ ਕਿਉਂਕਿ ਉਹ ਅੰਡਰ ਕੰਸਟਰਕਸ਼ਨ ਆ ਜਾਂਦੇ ਪਹਿਲਾਂ ਰਿਸ਼ੀਕੇਸ਼ ਤੁਹਾਨੂੰ ਕਮਰਾ ਮਿਲ ਜਾਣਾ ਜਾਂ ਜੋ ਵੀ ਮਿਲ ਜਾਣਾ ਵਾ ਬਾਕੀ ਇੱਕ ਮੇਨ ਗੱਲ ਆ ਕਿ ਸਭ ਤੋਂ ਪਹਿਲਾਂ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਾ ਕੇ ਜਾਇਓ ਆਨਲਾਈਨ ਹਨਾ UK.com ਜੋ ਵੀ ਹੁੰਦਾ ਨਾ ਬਾਹਰ ਜਦੋਂ ਮੰਨ ਲੋ ਤੁਸੀਂ ਰਿਸ਼ੀਕੇਸ਼ ਰੂਮ ਲੈ ਲਿਆ ਸਭ ਤੋਂ ਪਹਿਲਾਂ ਤੁਹਾਡੀ ਪ੍ਰਾਇਓਰਿਟੀ ਹੋਣੀ ਜਾਂ ਤੁਸੀਂ ਮੱਥਾ ਟੇਕੋ ਲੰਗਰ ਪਾਣੀ ਛਕੋ ਆਪਣਾ ਠੀਕ ਹੈ ਕਿਉਂ ਵੀ ਤੇ ਜਾਂਦੇ ਸਿੱਧਾ ਬੱਸ ਬੁੱਕ ਕਰਾਉਣੀ ਜੇ ਬੱਸ ਨਹੀਂ ਮਿਲਦੀ ਤੇ ਟੈਕਸੀ ਬੁੱਕ ਕਰਾ ਲਓ ਤੇ ਟੈਕਸੀ ਦਾ ਇੱਕ ਪੰਗਾ ਜੇ ਟੈਕਸੀ ਤਾਂ ਚੱਲਣੀ ਜੇ ਤੁਹਾਡੇ ਕੋਲ 10 ਬੰਦੇ ਪੂਰੇ ਹੋਣਗੇ ਇੱਕ ਟੈਕਸੀ ਲਈ ਕਿਉਂ ਵੀ ਜੇ ਮੰਨ ਲਓ ਤੁਸੀਂ 4-5 ਬੰਦੇ ਜੇ ਤੇ ਤੁਹਾਨੂੰ 5 ਬੰਦੇ ਹੋਰ ਐਕਸਟਰਾ ਲੱਭਣੇ ਪੈਣਗੇ ਉਹ ਲਾਗੋ ਲੱਭ ਜਾਂਦੇ ਤੇ ਤੁਸੀਂ ਮਤਲਬ ਕਿ 10 ਬੰਦੇ ਹੋਵੋਗੇ ਤੇ ਇੱਕ ਬੰਦੇ ਦਾ 1000 ਰੁਪਇਆ ਲਊਗਾ ਟੈਕਸੀ ਵਾਲਾ ਗੋਬਿੰਦ ਘਾਟ ਤੱਕ ਤੇ ਟੈਕਸੀ ਜ਼ਿਆਦਾ ਮੇਰੇ ਹਿਸਾਬ ਨਾਲ ਵਧੀਆ ਵਾ ਕਿਉਂ ਕਿਉਂਕਿ ਜਿੱਥੇ ਮਰਜ਼ੀ ਜੋ ਤੁਹਾਨੂੰ ਸੋਹਣਾ ਲੱਗਦਾ ਕੁਝ ਵੇਖਣ ਨੂੰ ਤੁਸੀਂ ਵੇਖ ਸਕਦੇ ਜੇ ਕੁਦਰਤ ਕਿਉਂ ਵੀ ਕੁਦਰਤ ਹੀ ਵੇਖਣ ਨੂੰ ਆ ਇੰਨੀ ਸੋਹਣੀ ਆ ਬਸ ਨੇ ਤਾਂ ਲੰਗਰ ਤੇ ਖਿਲਾਰ ਤੇ ਬਸ ਲੰਗਰ ਤਾਂ ਬਸ ਜਿਹੜੀ ਖਿਲਾਰਦੀ ਉਹ ਨਗਰਾਸੂ ਗੁਰਦੁਆਰਾ ਸਾਹਿਬ ਉੱਥੇ ਖਿਲਾਰਦੀ ਉੱਥੇ ਲੰਗਰ ਪਾਣੀ ਲੋਕੀ ਛਕਦੇ ਆ ਤੇ ਬਸ ਇੱਕ ਸਟੋਪ ਹੁੰਦਾ ਬਸ ਨੂੰ ਤੁਸੀਂ ਜਿੱਥੇ ਮਰਜ਼ੀ ਤੁਹਾਡਾ ਦਿਲ ਟੈਕਸੀ ਨੂੰ ਮਤਲਬ ਤੁਸੀਂ ਜਿੱਥੇ ਮਰਜ਼ੀ ਖਿਲਾਰ ਸਕਦੇ ਜੇ ਠੀਕ ਹੈ ਜਿੱਥੇ ਤੁਹਾਡਾ ਦਿਲ ਬਸ ਉੱਥੇ 1000 ਰੁਪਇਆ ਟੈਕਸੀ ਦਾ ਵਾ ਤੇ ਜੇ ਬੱਸ ਮਿਲਦੀ ਤਾਂ ਵਹਿਲਿਆ ਤੁਹਾਨੂੰ ਤੁਹਾਨੂੰ ਸਸਤੀ ਪੈ ਜੂਗੀ 600-700 ਰੁਪਏ ਚ ਕਿਉਂ ਵੀ ਬਾਕੀ ਮੈਡੀਸਨ ਲੈ ਕੇ ਜ਼ਰੂਰ ਜਾਇਓ ਨਾਲ ਜਿਨ੍ਹਾਂ ਨੂੰ ਸਫ਼ਰ ਨਹੀਂ ਅਜ਼ਮਾਉਂਦਾ ਪਹਾੜਾਂ ਦਾ ਜਾਂ ਬੱਸ ਦਾ ਮੇਨ ਗੱਲ ਜਿਹੜੇ ਬੰਦੇ ਨੂੰ ਵੋਮਿਟਿੰਗ ਆਉਂਦੀ ਆ ਜਿਹਨੂੰ ਬੰਦੇ ਨੂੰ ਟਰੈਵਲਿੰਗ ਨਹੀਂ ਪਸੰਦ ਜਾਂ ਜਿਹਨੂੰ ਬੰਦੇ ਨੂੰ ਨਹੀਂ ਸਿਖਾਉਂਦਾ ਉਹ ਬੰਦਾ ਵੋਮਿਟਿੰਗ ਦੀ ਇੱਕ ਮੈਡੀਸਨ ਆਉਂਦੀ ਆ ਉਹ ਸਵੇਰੇ ਥੋੜੀ ਜਿਹੀ ਚਾਹ ਪੀ ਕੇ ਥੋੜਾ ਹਲਕਾ ਫੁਲਕਾ ਖਾ ਕੇ ਉਹ ਸਫ਼ਰ ਕਰਨ ਤੋਂ ਪਹਿਲਾਂ 1/2 ਘੰਟਾ ਬੰਦਾ ਖਾ ਲੇ ਫਿਰ ਨਹੀਂ ਉੱਠਦਾ ਤੇ ਜਿਹੜੇ ਬੰਦੇ ਨੂੰ ਵੋਮਿਟਿੰਗ ਆਉਂਦੀ ਸਭ ਤੋਂ ਪਹਿਲਾਂ ਤਾਂ ਪ੍ਰੈਫਰ ਕਰੇ ਜਿੰਨੀ ਅੱਗੇ ਬਹਿ ਸਕਦਾ ਨਾ ਬੱਸ ਦੇ ਜਾਂ ਟੈਕਸੀ ਦੇ ਸਭ ਤੋਂ ਪਹਿਲਾਂ ਆਪਣੀ ਅਗਲੀ ਸੀਟ ਮੱਲੇ ਕਿਉਂਕਿ ਅਗਲੇ ਪਾਸੇ ਮਾਈਂਡ ਚੱਲਦਾ ਰਹਿੰਦਾ ਝੋਕਾ ਨਹੀਂ ਵੱਜਦਾ ਬੰਦੇ ਨੂੰ ਜਦੋਂ ਝੋਲ ਵੱਜਦੀ ਤਾਂ ਮੋੜ ਕੱਟਦੇ ਤੇ ਉਹ ਫਿਰ ਬੋਡੀ ਨਹੀਂ ਇੱਦਾਂ ਇੱਦਾਂ ਦੀ ਹੁੰਦੀ ਤੇ ਉਹ ਬੰਦਾ ਥੋੜ੍ਹਾ ਆਪਣੇ ਆਪ ਨੂੰ ਸਹੀ ਰੱਖਦਾ ਵਾ ਤੇ ਆਪਾਂ ਟੈਕਸੀ ਕਰਾਈ 1000 ਰੁਪਏ ਦੀ ਸਵੇਰੇ ਉੱਥੋਂ ਚੱਲਣੀ 4 ਵਜੇ ਠੀਕ ਹੈ ਨਾ ਰਿਸ਼ੀਕੇਸ਼ ਸਾਹਿਬ ਤੋਂ ਤੇ ਰਿਸ਼ੀਕੇਸ਼ ਤੋਂ 4 ਵਜੇ ਟੈਕਸੀ ਚੱਲਣੀ ਭਾਵੇਂ 5 ਵਜੇ ਭਾਵੇਂ 6 ਵਜੇ ਉਹ ਤੁਹਾਡੀ ਮਰਜ਼ੀ ਆ ਕਿਉਂਕਿ ਉਹ ਤੁਹਾਡੇ ਤੇ ਡਿਪੈਂਡ ਆ ਕਿਉਂਕਿ ਟੈਕਸੀ ਤੁਹਾਡੀ ਹੋ ਜਾਣੀ ਆ ਜਦੋਂ ਤੁਸੀਂ 10000 ਰੁਪਏ 'ਚ ਬੁੱਕ ਕਰਾ ਲਈ ਨਾ ਸਮਝੋ ਟੈਕਸੀ ਤੁਹਾਡੀ ਆ ਜਿੱਥੇ ਮਰਜ਼ੀ ਖਿਲਾਰ ਲਓ ਉਹਨੂੰ ਤੇ ਬਾਕੀ ਫਿਰ ਇਹ ਆ ਕਿ ਬੱਸ 'ਚ ਟਾਈਮ ਨਾਲ ਬਹਿਣਾ ਪੈਣਾ ਹਾਂ ਬੱਸ ਜਿੰਨੇ ਵਜੇ ਦਾ ਟਾਈਮ ਹੋਇਆ ਉੰਨੇ ਵਜੇ ਬਹਿਣਾ ਪੈਣਾ ਤੇ ਬਾਅਦ 'ਚੋਂ ਟੈਕਸੀ 'ਚ ਬਹਿ ਕੇ ਆਪਾਂ ਪਹੁੰਚ ਜਾਣਾ ਗੋਬਿੰਦ ਘਾਟ ਕਦੋਂ ਬਾਬਾ ਜੀ ਸਵੇਰੇ 5 ਵਜੇ ਬਹਿਣਾ ਤੇ ਸ਼ਾਮਾਂ ਨੂੰ ਤੁਸੀਂ ਪਹੁੰਚਣਾ ਬਸ ਤਾਂ 8-9 ਘੰਟੇ ਵੀ ਲੱਗ ਜਾਂਦੇ ਆ 7 ਵੀ ਕਈ ਵਾਰੀ ਮਤਲਬ ਟ੍ਰੈਫਿਕ ਦੇ ਹਿਸਾਬ ਨਾਲ ਹਾਂ ਟ੍ਰੈਫਿਕ ਦੇ ਹਿਸਾਬ ਨਾਲ ਤੇ ਬਾਕੀ ਤੁਸੀਂ ਕੀ ਕਰਨਾ ਜਦੋਂ ਗੋਬਿੰਦ ਘਾਟ ਪਹੁੰਚ ਗਏ ਅਤੇ ਸਭ ਤੋਂ ਪਹਿਲਾਂ ਫਿਰ ਉੱਥੇ ਹੋਈ ਕੰਮ ਆਪਣਾ ਕਮਰਾ ਲਓ ਜੋ ਵੀ ਮਿਲਦਾ ਲਓ ਰੈਸਟ ਕਰੋ ਲੰਗਰ ਪਾਣੀ ਛਕੋ ਮੱਥਾ ਟੇਕੋ ਉੱਥੇ ਤੁਸੀਂ ਕੀ ਕਰਨਾ ਅਗਲੇ ਦਿਨ ਜਦੋਂ ਤੁਸੀਂ ਉੱਠਣਾ ਵਾ ਮੇਰੇ ਹਿਸਾਬ ਨਾਲ ਤਾਂ ਤੁਸੀਂ ਰਮਾਨ ਨਾਲ 5-6 ਵਜੇ 7 ਵਜੇ ਚੜ੍ਹਾਈ ਸਟਾਰਟ ਕਰ ਦਿਓ ਉੱਠ ਕੇ ਰਮਾਨ ਨਾਲ ਕਿਉਂ ਵੀ ਉੱਥੇ ਮੇਨ ਜ਼ਰੂਰੀ ਕੰਮ ਕੀ ਕਰਨਾ ਕੱਪੜੇ ਜਿਹੜੇ ਗੋਬਿੰਦ ਘਾਟ ਇਸ਼ਨਾਨ ਕਰਕੇ ਆਪਣੇ ਜਿੰਨੇ ਐਕਸਟਰਾ ਕੱਪੜੇ ਆ ਤੁਸੀਂ ਗੋਬਿੰਦ ਘਾਟ ਹੀ ਜਮਾ ਕਰਾ ਸਕਦੇ ਜੇ ਬਾਕੀ ਜੋ ਉੱਤੇ ਤੁਹਾਨੂੰ ਇੱਕ ਅੱਧਾ ਸੂਟ ਤੁਸੀਂ ਲੈ ਕੇ ਜਾਣਾ ਇੱਕ ਅੱਧੀ ਜੈਕਟ ਲੈ ਕੇ ਜਾਣੀ ਉਹ ਤੁਸੀਂ ਲੈ ਕੇ ਜਾ ਸਕਦੇ ਜੇ ਕਿਉਂ ਵੀ ਜ਼ਿਆਦਾ ਭਾਰ ਨਾ ਚੁੱਕਿਓ ਗੋਬਿੰਦ ਘਾਟ ਤੋਂ ਮਿਲਦੀ 4 ਕਿਲੋਮੀਟਰ ਲਈ ਟੈਕਸੀ ਉਹ ਪਰ ਪਰਸਨ ਲੈਂਦਾ 50 ਰੁਪਏ ਹਨਾ ਉਹਨੇ ਲੈਣੇ ਤੁਹਾਡੇ ਕੋਲ 50 ਰੁਪਏ ਨਹੀਂ ਤੇ ਤੁਸੀਂ ਜੇ 4 ਕਿਲੋਮੀਟਰ ਦੀ ਟਰੈਕਿੰਗ ਕਰਦੇ ਜੇ ਨਹੀਂ ਤੇ ਅਸੀਂ 4-5 ਵਾਰੀ ਮੈਂ ਹੋਇਆ ਹਨਾ ਤੂੰ ਵੀ 3-4 ਵਾਰੀ ਹੋਈ ਆਇਆ ਤੇ ਅਸੀਂ ਜਦੋਂ ਜਦੋਂ ਉੱਥੇ ਗਏ ਨਾ ਅਸੀਂ ਪੂਰਾ ਜਿਹੜਾ 13 ਕਿਲੋਮੀਟਰ ਦਾ ਟਰੈਕ ਸੀ ਨਾ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਉਹ ਅਸੀਂ ਪੈਦਲ ਕਰੀਦਾ ਇਹ ਪਰ ਇਸ ਵਾਰੀ ਪਤਾ ਨਹੀਂ ਕਿਉਂ ਮਹਾਰਾਜ ਦੀ ਐਤਕੀ ਅਸੀਂ ਲੇਟ ਹੋ ਗਏ ਹਨਾ ਜੋ ਹੁਕਮ ਸੀ ਤੇ ਅਸੀਂ ਉੱਥੇ ਵੀ ਲੇਟ ਹਾਂ ਤੇ ਥੋੜਾ ਬਹੁਤਾ ਸਰੀਰ ਵੀ ਉਦੋਂ ਦਾ ਸੀ ਐਤਕੀ ਸਾਥ ਨਹੀਂ ਦਿੱਤਾ ਸੀ ਘੰਟਾ ਲੇਟ ਉੱਠੇ ਹਾਂ ਉਹ ਅਸੀਂ ਉਹਦੇ 'ਚ ਕਵਰ ਕਰ ਲਿਆ ਤੇ ਕਮ ਸੇ ਕਮ 4 ਕਿਲੋਮੀਟਰ ਜੇ ਤੁਸੀਂ ਟਰੈਕ ਕਰੋਗੇ ਤੁਹਾਨੂੰ 2-3 ਘੰਟੇ ਲੱਗ ਜਾਣਗੇ ਕਿਉਂਕਿ ਸਟੀਪ ਚੜ੍ਹਾਈ ਆ ਤੇ ਇਹ ਤੋਂ ਚੰਗਾ ਤੁਸੀਂ ਟੈਕਸੀ ਕਰਿਓ ਰਮਾਨ ਨਾਲ 10 ਮਿੰਟ 'ਚ ਉਹਨੇ ਤੁਹਾਨੂੰ ਉੱਤੇ ਪਹੁੰਚਾ ਦੇਣਾ 4 ਕਿਲੋਮੀਟਰ ਹਨਾ ਬਾਕੀ ਪਿੱਛੇ ਪਾਤਾ 9 ਕਿਲੋਮੀਟਰ 9 ਕਿਲੋਮੀਟਰ ਪਿੱਛੇ ਬਚਣਾ ਕਿਉਂਕਿ ਉਹ ਤੁਸੀਂ ਰਮਾਨ ਨਾਲ ਸਭ ਤੋਂ ਮੇਨ ਜ਼ਰੂਰੀ ਗੱਲ ਆ ਕਿ ਜੇ ਤੁਸੀਂ ਚੜ੍ਹਾਈ ਚੜ੍ਹਨੀ ਆ ਨਾ
ਤੇ ਚੜਾਈ ਚੜਦੇ ਚੜਦੇ ਸਿਰਫ ਤੁਸੀਂ ਨਾ ਹੌਲੀ ਹੌਲੀ ਕਦਮ ਚੱਕੋ। ਹਾਂ, ਜਿੰਨੇ ਸਟੈਪ ਛੋਟੇ ਛੋਟੇ ਚੁੱਕਦੇ, ਜਿੱਥੇ ਤੁਸੀਂ ਸਟੈਪ ਵੱਡਾ ਚੱਕਿਆ ਨਾ ਤੁਹਾਨੂੰ ਉੱਥੇ ਸਾਹ ਚੜ ਜਾਣਾ ਜੀ, ਸਿੱਧੀ ਗੱਲ। ਬੋਲਣਾ ਘੱਟ ਤੇ ਬੋਲਣਾ ਘੱਟ, ਵਾਹਿਗੁਰੂ ਵਾਹਿਗੁਰੂ ਕਰਦੇ ਜਾਓ ਕਰਦੇ ਜਾਓ, ਤੁਰਦੇ ਜਾਓ। ਖਾਣ ਪੀਣ ਨੂੰ ਵੀ ਤੁਸੀਂ ਕੈਰੀ ਘੱਟ ਹੀ ਕਰਿਓ, ਭਾਰ ਘੱਟ ਚੁੱਕੋ, ਕਿਉਂ ਵੀ ਓਇਲੀ ਘੱਟ ਖਾਣਾ, ਸਾਰਾ ਘੱਟ ਖਾਣਾ। ਛੋਲੇ ਵੀ ਹਾਂ, ਜਦੋਂ ਤੁਸੀਂ 4 ਕਿਲੋਮੀਟਰ ਉੱਤੇ ਚੱਲ ਕੇ 9 ਕਿਲੋਮੀਟਰ ਪਿੱਛੇ ਬਚਣਾ, 9 ਕਿਲੋਮੀਟਰ ਤੁਸੀਂ ਟਰੈਕ ਸ਼ੁਰੂ ਕਰ ਦੇਣਾ ਹੌਲੀ ਹੌਲੀ, ਜਿੰਨੀ ਹੌਲੀ ਜਾਇਆ ਜਾਂਦਾ ਵਾ, ਜਿੰਨੇ ਛੋਟੇ ਸਟੈਪ ਚੁੱਕੇ ਜਾਂਦੇ ਤੁਸੀਂ ਚੁੱਕੋ, ਜਦੋਂ ਸਾਹ ਚੜਦਾ ਬਹਿਣਾ ਨੀ, ਹੋਰ ਹੌਲੀ ਹੋ ਜੂ। ਹਾਂ, ਤੇ ਮਤਲਬ ਕਿ ਜਿੰਨਾ ਤੁਸੀਂ ਜ਼ਿਆਦਾਤਰ ਬੈਠੇ ਰਹੇ ਨਾ, ਤੁਹਾਡਾ ਫਿਰ ਉੱਥੋਂ ਦੀ ਪ੍ਰੋਸੈਸਿੰਗ ਸਟਾਰਟ ਹੋਣੀ, ਫਿਰ ਤੁਹਾਨੂੰ ਸਾਹ ਚੜਨ ਲੱਗ ਪੈਣਾ। ਤੇ ਜਦੋਂ ਤੁਸੀਂ ਚੜ੍ਹਾਈ ਸਟਾਰਟਿੰਗ ਕਰਨੀ ਨਾ, ਉਦੋਂ ਤੁਹਾਨੂੰ ਸਾਹ ਚੜੂਗਾ ਥੋੜ੍ਹਾ ਜਿਹਾ, ਅੱਧਾ ਪੌਣਾ ਘੰਟਾ। ਜਦੋਂ ਤੁਹਾਡਾ ਬੋਡੀ ਗਰਮ ਹੋ ਗਈ ਨਾ, ਜਦੋਂ ਬੋਡੀ ਗਰਮ ਹੋ ਗਈ, ਬੋਡੀ ਨੂੰ ਥੋੜ੍ਹਾ ਉਹ ਹਿਸਾਬ ਆ ਗਿਆ ਹੈ ਨਾ ਉੱਥੋਂ ਦਾ, ਜਦੋਂ ਲੱਤਾਂ ਨੂੰ ਪਤਾ ਲੱਗ ਗਿਆ ਕਿ ਹੁਣ ਨਹੀਂ ਤਰਸ ਖਾਣਾ। ਹਾਂ, ਤੇ ਉਦੋਂ ਤੁਸੀਂ ਆਪੇ ਚੜ੍ਹਾਈ ਚੜ੍ਹੀ ਜਾਣੀ ਹੈ। ਤੇ 9 ਕਿਲੋਮੀਟਰ ਤੁਸੀਂ ਰਮਾਨ ਨਾਲ ਆ ਟਰੈਕ ਕਰਕੇ 2-3 ਵਜੇ ਉੱਥੇ ਪਹੁੰਚ ਜਾਣਾ, ਹੱਸਦੇ ਖੇਡਦੇ ਗੱਲਾਂ ਬਾਤਾਂ ਮਾਰਦੇ, ਵਾਹਿਗੁਰੂ ਵਾਹਿਗੁਰੂ ਕਰਦੇ, ਜੋ ਕਿ ਤਾਂ ਦੇ ਲਿਆ ਹੈ ਨਾ। ਨਹਿਰ ਦੀ ਵਗਦੀ ਯਾਰ ਛੋਟੀ ਜੀ, ਤੁਸੀਂ ਵੇਖੀ ਹੋਗੀ ਯਾਰ, ਜਿੱਡੀ ਨਹਿਰ ਚੱਲ ਜੋ ਵੀ ਆ ਯਾਰ, ਨਹੀਂ ਪਤਾ ਸਾਨੂੰ ਉੱਥੇ, ਮਤਲਬ ਤੁਹਾਨੂੰ ਮੈਡੀਸਿਨ ਵੀ ਮਿਲ ਜੂਗੀ, ਜੋ ਤੁਸੀਂ ਕਹੋਗੇ ਕੈਂਪ ਲੱਗਾ ਹੁੰਦਾ ਬਹੁਤ ਵਧੀਆ, ਮਾਲਚ ਕਰਾਉਣੀ, ਮਾਲਚ ਤੇ ਛੋਲੇ ਤੇ ਮਿੱਠੀਆਂ ਫੁੱਲੀਆਂ ਜਿੰਨੀਆਂ ਕਹੋਗੇ, ਮੈਂ ਤੇ ਪੂਰਾ ਜੇਬਾ ਭਰ ਕੇ ਪੂਰਾ ਆਇਆ ਸੀ, ਭਾਵੇਂ ਥੋੜਾ ਹੀ ਚੁੱਕ ਲਓ ਉਹਨਾਂ ਦਾ, ਮਨਾ ਨਹੀਂ ਕਰਦੇ ਜਿੰਨਾ ਤੁਸੀਂ ਕਹੋਗੇ, ਖੁਦ ਦਿੰਦੇ ਕਿ ਕਹਿਣਗੇ ਕਿ ਖਾ ਲਓ ਹੋਰ ਖਾ ਲਓ, ਤੇ ਉਹ ਖਾਓ ਯਾਰ ਛੋਲੇ, ਤੇ ਬਸ ਚੜ੍ਹਾਈ ਚੜ੍ਹੀ ਮਾਨ ਨਾਲ 2:30-3 ਵਜੇ ਪਹੁੰਚ ਜਾਣਾ ਗੋਬਿੰਦ ਧਾਮ ਤੇ, ਗੋਬਿੰਦ ਧਾਮ ਤੇ ਤੁਸੀਂ ਆਉਂਦਾ ਹੈਲੀਪੈਡ ਆਉਣਾ, ਹਾਂ ਉੱਥੇ ਵੀ ਤੁਸੀਂ ਰੋਕ ਸਕਦੇ ਹੋ। ਤੇ ਹੈਲੀਪੈਡ ਦਾ ਆ ਕਿ ਜੇ ਤੁਸੀਂ ਗੋਬਿੰਦ ਘਾਟ ਤੋਂ ਹੈਲੀਪੈਡ ਕਰਾਉਂਦੇ, ਜੇ ਤੁਹਾਨੂੰ ਲੈਣਾ ਵਾ 2900 ਰੁਪਿਆ, 2940 ਕਿੱਦਾਂ 2980 ਰੁਪਏ ਇੰਨੇ ਕੁ ਹੈਗੇ ਆ ਉਹਦੇ ਇੱਕ ਬੰਦੇ ਦੇ, ਉਹਨੇ ਉਹਨੇ ਤੁਹਾਨੂੰ ਪਹੁੰਚਾ ਦੇਣਾ 10 ਮਿੰਟਾਂ 'ਚ, ਕਿਉਂ ਵੀ ਕਿੱਥੇ ਪਰ ਹੈਲੀਕਾਪਟਰ ਤੇ ਨੀ ਇੰਨਾ ਮਜ਼ਾ ਜੋ ਚੱਲ ਕੇ ਆ, ਤੁਹਾਨੂੰ ਝਰਨੇ ਨੀ ਵਿਖਣੇ, ਤੁਹਾਨੂੰ ਕੁਛ ਨੀ ਵਿਖਣਾ, ਬਸ ਤੁਸੀਂ ਜਾਣਾ ਤੇ ਆਉਣ ਦੀ ਗੱਲ, ਬਾਕੀ ਜਿਹਦੀ ਜਿੱਦਾਂ ਪ੍ਰੈਫਰ ਯਾਰ, ਕਿਉਂ ਵੀ ਪੈਸਾ ਬੋਲਦਾ ਹੈ, ਕਿਉਂ ਵੀ ਕਈ ਵਾਰੀ ਦੇਖੋ ਯਾਰ ਜਿੰਨਾ ਕੁ ਹੈਗਾ ਵਾ ਹਨਾ ਉਹ ਬੰਦਾ ਯੂਜ ਕਰਦਾ, ਕਿਉਂ ਵੀ ਬਾਕੀ ਜੋ ਯਾਤਰਾ ਦਾ ਮਜ਼ਾ ਉਹ ਪੈਦਲ ਹੀ ਆ, ਕਿਉਂ ਵੀ ਬੰਦਾ ਜਾਂਦਾ ਵਾ, ਮਹਾਰਾਜਾ ਆਪਣੇ ਦਰਸ਼ਨ ਦਿੰਦੇ ਨੇ ਕਿੱਦਾਂ ਹਨਾ, ਬੰਦਾ ਮਿਹਨਤ ਕਰਕੇ ਜਾਂਦਾ ਵਾ ਹਨਾ, 2-3 ਦਿਨ ਲੱਗਦੇ ਯਾਤਰਾ 'ਚ, ਮਜ਼ਾ ਆਉਂਦਾ ਯਾਰ ਉਹ ਚੀਜ਼ ਦਾ। ਬਾਕੀ ਧਾਮ ਤੇ ਪਹੁੰਚ ਗਏ, ਉੱਥੇ ਥੋੜ੍ਹੀ ਠੰਡ ਆ, ਠੰਡ ਵੀ ਇੱਦਾਂ ਦੀ ਕਿ ਜੇ ਤੁਸੀਂ ਬਰੱਸ਼ ਕਰੋਗੇ ਤਾਂ ਕੋਲਗੇਟ ਨਹੀਂ ਮੂੰਹ 'ਚੋਂ ਲੱਥ ਦੀ, ਅਤੇ ਜੇ ਆਪਾਂ ਹੱਥ ਧੋਨੇ ਆ ਤਾਂ ਸਾਬਣ ਨਹੀਂ ਹੱਥ ਤੋਂ ਲੱਥ ਦਾ, ਉੱਥੇ ਇੰਨਾ ਕੁ ਪਾਣੀ ਠੰਡਾ ਵਾ। ਤੇ ਬਾਕੀ ਜੇ ਤੁਸੀਂ ਹੋਟਲ 'ਚ ਲੈਂਦੇ ਉੱਥੇ, ਮਤਲਬ ਹੋਟਲ ਲੈਂਦੇ ਜੇ ਕੋਈ ਰਹਿਣ ਨੂੰ, ਕੋਈ 700-800 ਰੁਪਿਆ, ਕੋਈ 700-800, ਹਾਂ ਕੋਈ 700-800, 50 ਰੁਪਿਆ ਨੇ ਗਰਮ ਪਾਣੀ ਦੀ ਬਾਲਟੀ, ਹਾਂ ਕੋਈ 1500 ਲੈਂਦਾ, ਕੋਈ 2000 ਲੈਂਦਾ, ਮਤਲਬ ਹੋਟਲ ਦੇ ਹਿਸਾਬ ਨਾਲ ਜਿੱਦਾਂ ਸੋਹਣਾ ਹੋਊਗਾ ਜੋ ਵੀ ਨਾ ਰਹਿਣ ਸਹਿਣ ਦਾ ਸਿਸਟਮ ਤੁਹਾਨੂੰ, ਬਾਕੀ ਸਮਝਦਾਰ ਜੇ ਤੁਸੀਂ ਹੋਟਲ ਤੋਂ ਬਿਨਾਂ ਹੀ ਤੁਸੀਂ ਪਾਣੀ ਗਰਮ ਚਾਹੀਦਾ ਤੁਹਾਨੂੰ, ਫਿਰ ਉਹਨਾਂ ਨੇ 100 ਰੁਪਿਆ ਦੀ ਬਾਲਟੀ ਦੇਣੀ, ਹਾਂ 100 ਦੀ ਬਾਲਟੀ ਉੱਦਾਂ ਹੋਟਲਾਂ 'ਚ ਮਿਲ ਜਾਂਦੀ ਹੈ, ਤੁਸੀਂ ਹੋਟਲ 'ਚ ਰਹਿ ਕੇ ਲੈਣੀ ਆ, ਫਿਰ 50 ਰੁਪਏ 50 ਰੁਪਏ ਦੀ ਗਰਮ ਪਾਣੀ ਦੀ ਬਾਲਟੀ। ਤੇ ਬਾਕੀ ਤੁਸੀਂ ਘਾਟ ਤੇ ਰਹੋ, ਉੱਥੇ ਥੋੜ੍ਹੀ ਠੰਡ ਹੈ, ਉੱਥੇ ਤੁਹਾਨੂੰ ਜੈਕਟ ਪਾਉਣੀ ਪੈਣੀ ਹੈ, ਅਤੇ ਉੱਥੇ ਵੀ ਇੰਨੀ ਸੋਹਣੀ ਫੈਸਿਲਿਟੀਜ਼ ਬਾਬਾ ਜੀ ਵੱਲੋਂ ਕਿ ਮਤਲਬ ਤੁਹਾਨੂੰ ਹਾਲ ਮਿਲ ਜਾਣਗੇ ਜਾਂਦਿਆਂ, 2-2 ਕੰਬਲ ਦੇਣਗੇ ਬਾਬੇ, ਕਿਉਂ ਵੀ 2 ਥੱਲੇ 2 ਉੱਤੇ, ਤੇ ਰਮਾਨ ਉੱਥੇ ਇੰਨੀ ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ, ਬੰਦੇ ਸੋਚਦੇ ਨਾ ਯਾਰ ਠੰਡ ਹੈ ਇੱਦਾਂ ਦਾ, ਕੁਝ ਨਹੀਂ ਯਾਰ, ਇੰਨਾ ਹੈਗਾ ਠੰਡ ਹੈਗੀ ਆ ਪਰ ਚੱਲਣ ਯੋਗ ਆ, ਕਿਉਂ ਵੀ ਕੁਦਰਤ ਆ ਯਾਰ, ਕੁਝ ਨਾ ਕੁਝ ਤੇ ਹੋਣਾ ਹੀ ਆ, ਕਿਉਂ ਵਧੀਆ। ਤੇ ਬਾਕੀ ਤੁਸੀਂ ਧਾਮ ਤੇ ਪਹੁੰਚ ਕੇ ਰੈਸਟ ਕਰੋ ਜਿੰਨੀ ਰੈਸਟ ਹੁੰਦੀ ਆ, ਜ਼ਿਆਦਾ ਇੱਧਰ ਉੱਧਰ ਨਾ ਜਾਓ, ਕਿਉਂ ਵੀ ਖਾਓ ਪੀਓ। ਫੋਨ ਆ ਗਿਆ ਦਮਣ, ਫੋਨ ਕਰਨਾ ਤੇ ਫੋਨ ਆ ਗਿਆ ਸੀ। ਤੇ ਬਾਕੀ ਗੱਲ ਹੋਣ ਡੀ ਕਿ ਧਾਮ ਤੇ, ਹੈ ਨਾ, ਧਾਮ ਤੇ ਜਦੋਂ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਦੀ ਰੈਸਟ ਕਰੋ, ਤੇ ਅਗਲੇ ਦਿਨ ਪਾਣੀ ਉੱਥੇ ਵੀ ਬਹੁਤ ਸੋਹਣਾ ਲੰਗਰ ਪਾਣੀ ਯਾਰ, ਬਾਬਾ ਜੀ ਦੀ ਕਿਰਪਾ ਹਰ ਕਿਤੇ, ਕਿਉਂ ਵੀ ਖੁੱਲੀ ਚਾਹ ਜੋ ਮਰਜ਼ੀ ਖਾਓ ਪੀਓ, ਬਾਹਰੋਂ ਵੀ ਤੁਸੀਂ ਜੋ ਤੁਹਾਡਾ ਦਿਲ ਆ ਖਾ ਪੀ ਸਕਦੇ, ਕਈ ਵਾਰੀ ਪਹਾੜੀ ਜਾ ਕੇ ਬੰਦੇ ਦਾ ਦਿਲ ਕਰਦਾ ਕਰਾਰਾ ਖਾਣ ਨੂੰ, ਸਭ ਕੁਝ ਤੁਹਾਨੂੰ। ਤੇ ਬਾਕੀ ਸਭ ਤੋਂ ਖਾਸ ਦਿਨ ਜਿਹੜਾ, ਜਿੱਦਣ ਆਪਾਂ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਜਾਣੇ ਨੇ, ਹਨਾ, ਸਵੇਰੇ ਤੁਸੀਂ ਗੋਬਿੰਦ ਧਾਮ ਤੋਂ ਉੱਠਣਾ ਵਾ, 3 ਵਜੇ ਉੱਠੋ, 4 ਵਜੇ ਉੱਠੋ, ਜਿੰਨੀ ਛੇਤੀ ਉੱਠੋਗੇ ਓਨਾ ਬੈਟਰ ਤੁਹਾਡੇ ਲਈ, ਕਿਉਂ ਵੀ ਕਿਉਂਕਿ ਇੱਕ ਅਰਦਾਸ ਹੁੰਦੀ ਹੈ ਸਾਡੇ ਨੂੰ, ਤੇ ਇੱਕ ਅਰਦਾਸ ਹੁੰਦੀ 12:15, 12:15 ਤੁਸੀਂ ਉਹ 12:15 ਅਰਦਾਸ 'ਚ ਹਮੇਸ਼ਾ ਅਸੀਂ ਪਹੁੰਚੀਦਾ, ਕਿਉਂਕਿ ਅਸੀਂ ਤੁਰਦੇ ਹਾਂ 8-9 ਵਜੇ, ਸੁਣ ਲਿਓ, ਅਸੀਂ ਲਾਸਟ 'ਤੇ ਪਹੁੰਚਦੇ ਹਾਂ,
ਅਰਦਾਸ ਹੋਣ ਦੀ ਹੁੰਦੀ ਆ ਤੇ ਅਸੀਂ ਲਾਸਟ ਤੇ ਪਹੁੰਚੀਦਾ ਕਿਉਂਕਿ ਸਵੇਰੇ 4 ਕੁ ਵਜੇ ਤੁਰੋਗੇ ਤੁਸੀਂ 3-4 ਵਜੇ ਉੱਠੋ ਆਪਣਾ ਜਲਦੀ ਜਲਦੀ ਰੈਡੀ ਹੋ 4:30 ਵਜੇ ਤੁਰੋ ਤੇ ਤੁਸੀਂ ਉੱਥੇ ਪਹਿਲੀ ਅਰਦਾਸ ਤੋਂ ਪਹਿਲਾਂ ਪਹੁੰਚ ਜਾਣਾ ਬਸ ਬਸ ਆਰਾਮ ਨਾਲ ਦਰਸ਼ਨ ਕਰੋ ਆਪਣੇ ਇਸ਼ਨਾਨ ਕਰੋ ਹੇਮਕੁੰਟ ਸਾਹਿਬ ਜਾ ਕੇ ਤੇ ਚੜ੍ਹਾਈ ਜਿਹੜੀ ਉਹ 6 ਕਿਲੋਮੀਟਰ ਆ ਨਾ ਉਹ ਇੱਦਾਂ ਦੀ ਆ ਕਿ ਉਹਨੇ ਤੁਹਾਨੂੰ ਜ਼ਿਆਦਾ ਥਕਾਉਣਾ ਜੀ ਕਿਉਂ ਕਿਉਂਕਿ ਉਹ ਪੂਰੀ ਸਿੱਧੀ ਸਿੱਧੀ ਪਹਾੜ ਤੇ ਆ ਜੇ ਕੋਈ ਚੜ੍ਹ ਸਕਦਾ ਠੀਕ ਹੈ ਨਹੀਂ ਚੜ੍ਹ ਸਕਦਾ ਉੱਥੋਂ ਖੱਚਰ ਵੀ ਮਿਲ ਜੂਗੀ ਤੁਹਾਨੂੰ ਉਹਨੇ ਰੁਪਈਆ ਲੈਣਾ 800 800 ਕੋਈ ਯਾਰ ਕੋਈ 1500 ਸਿਸਟਮ ਦੇ ਹਿਸਾਬ ਨਾਲ ਕਰਦਾ 800 ਉਹਨਾਂ ਨੇ ਲੈ ਕੇ ਲਾਇਆ ਉੱਥੇ ਵੀ ਵੱਧ ਨਹੀਂ ਕੋਈ ਲਾ ਉਹ ਹੇਮਕੁੰਟ ਸਾਹਿਬ ਦਾ ਨਾ 800 ਜੇ ਆਪਾਂ ਤਾਂ ਉੱਤੇ ਘਾਟ ਤੇ ਉਹਨੇ ਉਹਦੇ ਜ਼ਿਆਦਾ ਥੋੜੇ ਤਾਂ ਤੋਂ ਘਾਟ ਆ ਉੱਥੋਂ ਜ਼ਿਆਦਾ 1200 ਦੇ ਵਿੱਚ ਕਿਲੋਮੀਟਰ ਦੇ ਹਿਸਾਬ ਨਾਲ ਵਾ ਤੇ ਬਾਕੀ ਤੁਹਾਨੂੰ ਉੱਥੇ ਪਤਾ ਲੱਗ ਹੀ ਜਾਣਾ ਵਾ ਤੇ ਉੱਥੇ ਵੀ ਹੌਲੀ ਹੌਲੀ ਸਟੈਪ ਚੱਕਣੇ ਆ ਤੇ ਉੱਥੇ ਮੇਨ ਆਉਂਦਾ ਕਿ ਇੱਕ ਪੌੜੀਆਂ ਵਾਲਾ ਰਾਹ ਹੈ ਹੇਮਕੁੰਟ ਸਾਹਿਬ ਦੇ ਉੱਤੇ ਤੇ ਇੱਕ ਹੈਗਾ ਉੱਤੇ ਚੜ੍ਹਾਈ ਉਹ 1-1.5 ਕਿਲੋਮੀਟਰ ਦੂਰ ਪੈਂਦਾ ਤੇ ਮੈਂ ਯਾਰ ਹਮੇਸ਼ਾ ਜਦੋਂ ਵੀ ਗਿਆ ਨਾ ਮੈਂ ਪੌੜੀਆਂ ਵੱਲੋਂ ਗਿਆ ਪਤਾ ਨਹੀਂ ਕਿਉਂ ਅਗਰ ਬੱਚੇ ਆ ਨਾਲ ਫਿਰ ਪੱਧਰੇ ਰਾਹ ਤੋਂ ਜੇ ਬੱਚੇ ਤੁਹਾਡੇ ਨਾਲ ਫਿਰ ਤੁਸੀਂ ਪੱਧਰੇ ਰਾਹ ਜੋ ਜੇ ਤੁਸੀਂ ਪੌੜੀਆਂ ਤੇ ਨਾਲ ਫਿਰ ਵੀ ਪੱਧਰੇ ਰਾਹ ਤੋਂ ਨਹੀਂ ਪੌੜੀਆਂ ਦਾ ਇਹ ਪੰਗਾ ਦੇ ਕਿ ਸਟੈਪ ਬੜੇ ਵੱਡੇ ਹੁੰਦੇ ਸਟੈਪ ਆਪਣੇ ਘਰਾਂ ਦੀ ਪੌੜੀਆਂ ਸਟੈਪ ਨਿੱਕੇ ਹੁੰਦੇ ਉਹ ਡਬਲ ਸਟੈਪ ਆ ਆਪਣੇ ਘਰਾਂ ਦੇ ਹਿਸਾਬ ਨਾਲ ਕਈ ਜਗ੍ਹਾ ਤੇ ਹੱਥ ਪਾਉਣ ਨੂੰ ਨਹੀਂ ਨਾ ਹੈਗਾ ਹਾਂ ਬੰਦਾ ਸਾਹ ਉੱਥੇ ਫਿਰ ਬੰਦੇ ਨੂੰ ਸਟੈਪ ਚੱਕਣੇ ਪੈਂਦੇ ਉਹ ਲੱਤਾਂ ਜਿਹੜੀਆਂ ਉਹ ਬੋਡੀ ਨੂੰ ਚੱਕਦੀਆਂ ਵਾ ਉੱਥੇ ਜ਼ਿਆਦਾ ਬੰਦੇ ਦਾ ਵੇਟ ਲੱਤਾਂ ਬਹੁਤ ਫੁੱਲਦੀਆਂ ਵਾ ਉੱਥੇ ਜ਼ਿਆਦਾ ਸਾਹ ਚੜਦਾ ਵਾ ਤੇ ਜੇ ਤੁਸੀਂ ਰਮਾਨ ਨਾਲ ਪੈਦਲ ਪੈਦਲ ਜਾਣਾ ਫਿਰ ਉਧਰੋਂ ਵੀ ਆ ਸਕਦੇ ਆਕਸੀਜਨ ਵੀ ਘੱਟ ਹੋ ਜਾਂਦੀ ਨਾ ਉੱਥੇ ਕਈ ਬੰਦਿਆਂ ਨੂੰ ਹੁੰਦੀ ਆ ਕਈ ਬੰਦਿਆਂ ਨੂੰ ਮਾਈਨਰ ਜੀ ਜ਼ਿਆਦਾ ਨਹੀਂ ਇੰਨੀ ਹਨਾ ਟੈਨਸ਼ਨ ਲੈਣ ਦੀ ਲੋੜ ਨਹੀਂ ਆ ਇੰਨਾ ਨਹੀਂ ਕੁਝ ਹੁੰਦਾ ਬਾਕੀ ਸਾਰੀ ਫੈਸਿਲਿਟੀਜ਼ ਹੈਗੀ ਮੈਡੀਸਿਨ ਦੀ ਉੱਥੇ ਤੇ ਬਾਕੀ ਤੁਸੀਂ ਰਮਾਨ ਨਾਲ ਦਰਸ਼ਨ ਕਰੋ ਐਡੀ ਵੀ ਕੋਈ ਗੱਲ ਨਹੀਂ ਆ ਕਿ ਲੋਕਾਂ ਨੇ ਹਵਾ ਮੈਂ 1:30 ਵਜੇ ਵੀ ਵਾਪਸ ਤੁਰੋਗੇ ਉੱਥੇ ਦਰਸ਼ਨ ਕਰਕੇ ਤੇ ਟਾਈਮ ਨਾਲ ਤੁਸੀਂ ਥੱਲੇ ਪਹੁੰਚ ਜਾਓ ਵਾ ਵਾ ਤੇ ਤੁਸੀਂ ਗੋਬਿੰਦ ਧਾਮ ਰਹਿਣਾ ਫੇਰ ਹੇਮਕੁੰਟ ਸਾਹਿਬ ਤੋਂ ਮੱਥਾ ਟੇਕ ਕੇ ਜੇ ਧਾਮ ਜੇ ਤੁਸੀਂ ਵੈਲ ਐਂਡ ਗੁੱਡ ਹੈ ਕਿ ਜੇ ਤੁਸੀਂ ਥੱਲੇ ਆ ਜਾਓ ਮੱਥਾ ਟੇਕ ਕੇ 1 ਵਜੇ ਤੱਕ 2 ਵਜੇ ਤੱਕ ਜੇ ਸਵੇਰੇ ਸੁੱਕ ਤੇ ਜਾਂਦੇ ਤੇ ਤੁਸੀਂ ਘਾਟ ਤੇ ਵੀ ਆ ਸਕਦੇ ਜੇ ਤੁਸੀਂ ਟਾਈਮ ਬਚਾਉਣਾ ਤੇ ਜਿਹੜੇ ਬੰਦੇ ਕੋ ਨਹੀਂ ਇੰਨੇ ਦੇਣੇ ਹੈਗੇ ਕਿਉਂਕਿ ਕਈ ਬੰਦੇ ਕੰਮ ਕਰਨ ਵਾਲੇ ਹੁੰਦੇ ਅਸੀਂ ਤੇ ਵਿਹਲੇ ਹੁਣ ਕਿਉਂ ਸਹੀ ਗੱਲ ਕਿ ਨਹੀਂ ਮੈਂ ਵੀ ਕੰਮ ਕਰਨ ਵਾਲਾ ਜੀ ਮਤਲਬ ਪਰ ਅਸੀਂ ਵਿਹਲੇ ਆ ਕਿਉਂਕਿ ਸਾਨੂੰ ਘਰ ਦੇ ਦਿਨ ਦੇ ਦਿੰਦੇ ਨੇ ਕਿ ਚਲੋ ਜਾਓ ਇੰਨੇ ਦਿਨ ਦੇ ਤੁਹਾਡੇ ਕੋਲ ਅਸੀਂ ਪੂਰੇ ਦਿਨ ਲੈ ਕੇ ਚੱਲੀ ਜਾ ਤੇ ਜੇ ਕਿਉਂਕਿ ਬਹੁਤਾ ਟਾਈਮ ਆ ਫਿਰ ਫੁੱਲਾਂ ਦੀ ਘਾਟੀ ਵੇਖ ਸਕਦਾ ਠੀਕ ਆ ਜਿਹਦਾ ਦਿਲ ਆ ਸਟਾਰਟਿੰਗ ਚ ਨਹੀਂ ਜੇ ਖੋਲਦੇ ਧਾਮ ਤੇ ਵੀ ਰੁਕ ਸਕਦਾ ਵਾ ਕਿਉਂਕਿ ਜਦੋਂ ਅਸੀਂ ਗਏ ਹਾਂ ਉਦੋਂ ਬੰਦ ਸੀ ਅਸੀਂ ਤਾਂ ਹੁਣ ਖੁੱਲ ਗਈ ਆ ਆ ਮਹੀਨੇ ਬਾਅਦ ਵਲੌਗ ਬਣਾਉਣ ਲੱਗੇ ਕਿਉਂ ਵੀ ਕਿਉਂਕਿ ਅਸੀਂ 1 ਮਹੀਨਾ ਆ ਗਿਆ ਕੋਈ ਵਲੌਗ ਨਹੀਂ ਛੋੜ ਕੀਤਾ ਥੋੜੇ ਇਸ਼ੂ ਕਰਕੇ ਕਿਉਂ ਵੀ ਕੁਝ ਪੰਜਾਬ ਦਾ ਮਾਹੌਲ ਹੀ ਇਦਾਂ ਦਾ ਵਾ ਕਿ ਸਾਡਾ ਦਿਲ ਨਹੀਂ ਕੀਤਾ ਯਾਰ ਪਤਾ ਨਹੀਂ ਕਿਉਂ ਇੱਕ ਮਨ ਹੀ ਨਹੀਂ ਮੰਨਣ ਦਾ ਕਿਉਂ ਵੀ ਉਹੋ ਜਿਹਾ ਦਿਲ 'ਚ ਖੁਸ਼ੀ ਨਹੀਂ ਹੈਗੀ ਪਰ ਚਲੋ ਜੋ ਵੀ ਹੈ ਇੱਕ ਦਿਨ ਤਾਂ ਬੰਦੇ ਨੂੰ ਆਪਣਾ ਕੰਮ ਕਰਨਾ ਹੀ ਪੈਣਾ ਠੀਕ ਹੈ ਬਾਕੀ ਪੰਜਾਬ 'ਚ ਜੋ ਵੀ ਹੁੰਦਾ ਸਹੀ ਨਹੀਂ ਹੁੰਦਾ ਮਹਾਰਾਜ ਸਹੀ ਕਰੇ ਕਿਉਂ ਵੀ ਅਤੇ ਇਹ ਆ ਧਾਮ 'ਤੇ ਰੁਕਣਾ ਧਾਮ 'ਤੇ ਰੁਕ ਜਾਓ ਜੇ ਬੰਦੇ ਕੋਲ ਜ਼ਿਆਦਾ ਟਾਈਮ ਹੈ ਤਾਂ ਬੰਦਾ ਸਿੱਧਾ ਘਾਟ 'ਤੇ ਆ ਸਕਦਾ ਉੱਥੋਂ ਫਿਰ ਘਾਟ 'ਤੇ ਆ ਕੇ ਉਹ ਕੰਮ ਟੈਕਸੀ ਜਾਂ ਬੱਸ ਜੋ ਵੀ ਤੁਸੀਂ ਬੁੱਕ ਕਰੋ ਉਹਦੇ ਤੁਸੀਂ ਸੜਕ ਦੇ ਉੱਤੇ ਜਾਣਾ ਹਾਂ 100 ਰੁਪਈਆ ਲੱਗਣਾ ਉੱਥੇ ਵੀ ਇੱਕ ਘਟਨਾ ਹੋ ਗਈ ਸੀ 70 ਰੁਪਈਏ ਲੱਗਦੇ ਪਹਿਲੋਂ ਲੱਗਦੇ 50 ਰੁਪਏ ਹੁਣ ਲੈਂਦੇ 70 ਰੁਪਈਏ ਦੋ ਟੈਕਸੀਆਂ ਚੱਲ ਗਈਆਂ ਜਦੋਂ ਆਡੀ ਵਾਰੀ ਉੱਥੇ ਟੈਕਸੀ ਨਹੀਂ ਹੈਗੀ ਮਹਾ ਇੱਕ ਟੈਕਸੀ ਬਚੀ ਸੀ ਜਦੋਂ ਉਹਨੂੰ ਕਿਹਾ ਕਿ ਇੰਨੇ ਬੰਦੇ ਆ ਕਹਿੰਦਾ 70 ਰੁਪਈਏ 2 ਮਿੰਟ ਬਾਅਦ ਕਹਿੰਦਾ 100 ਰੁਪਈਆ ਕਿਹਾ ਕਿਉਂ ਕਹਿੰਦਾ ਪੈਟਰੋਲ ਦੇ ਰੇਟ ਵੱਧ ਗਏ ਮੈਂ ਕਿਹਾ ਪਹਿਲਾਂ ਸਸਤੇ ਸੀ ਯਾਰ ਵੇਖ ਲਾ ਹਨਾ ਮਤਲਬ ਕਿ ਇੱਕ ਬੰਦੇ ਨੂੰ ਜਦੋਂ ਪਤਾ ਕਿ ਮਜਬੂਰੀ ਆ ਪਰ ਚਲੋ ਜੋ ਵੀ ਆ ਛੱਡੋ ਘਰ ਦੀ ਕਹਾਣੀ ਛੱਡੋ ਤੇ ਤੁਸੀਂ ਜੋਸ਼ੀ ਮੱਠ ਵੀ ਜਾ ਸਕਦੇ ਜੇ 20-25 ਕਿਲੋਮੀਟਰ ਸ਼ਾਇਦ ਥੱਲੇ 20 ਬਾਈ ਹਨਾ ਹੇਮਕੁੰਟ ਸਾਹਿਬ ਤੋਂ ਇੱਥੋਂ ਗੋਬਿੰਦ ਘਾਟ ਤੋਂ ਜੋਸ਼ੀ ਮੱਠ 20-22-25 ਕਿਲੋਮੀਟਰ ਕਰੀਬਨ ਹੈਗਾ ਉਹਨੇ 100 ਰੁਪਈਆ ਲੈਣਾ ਟੈਕਸੀ ਵਾਲੇ ਨੇ ਉੱਥੇ ਵੀ ਗੁਰਦੁਆਰਾ ਸਾਹਿਬ ਉੱਥੇ ਤੁਸੀਂ ਰਹਿ ਸਕਦੇ ਜੇ ਉੱਥੋਂ ਵੀ ਟੈਕਸੀ ਦੀ ਫੈਸਿਲਿਟੀਜ਼ ਹੈਗੀ ਆ ਰਿਸ਼ੀਕੇਸ਼ ਸਾਹਿਬ ਆਉਂਦੀ ਕਿਉਂ ਵੀ ਹਾਂ ਸਭ ਕੁਝ ਹੈਗਾ ਯਾਰ ਤੇ ਸਭ ਕੁਝ ਪ੍ਰੋਸੈਸ ਇਸ ਤੇ ਤੁਹਾਡਾ ਕਮ ਸੇ ਕਮ 5-6 ਦਿਨ ਲਾ ਲਓ ਹਫ਼ਤਾ ਇੱਕ ਹਨਾ 6 ਦਿਨ ਲਾ ਕੇ ਚੱਲੋ ਮੇਰੇ ਹਿਸਾਬ ਨਾਲ ਮੈਂ ਜਿੰਨਾ ਕਿ ਤੁਹਾਨੂੰ ਖਰਚਾ ਦੱਸਿਆ ਨਾ ਯਾਰ ਸਾਡਾ ਹਰ ਸਾਲ 3,000-3,500 ਰੁਪਈਆ ਲੱਗਦਾ ਵਾ ਬਸ ਖੁੱਲਾ ਖੁੱਲਾ ਡੁੱਲਾ ਕਰਕੇ ਯਾਰ ਕਿੰਨਾ ਕੁ ਕੋਈ ਬੰਦਾ ਖਾ ਲੂਗਾ ਯਾਰ ਨਹੀਂ ਜੇ ਤੁਸੀਂ ਉੱਥੇ ਅਸੀਂ ਤੇ ਉੱਥੇ ਆਪਣੇ ਕੰਮ ਤੇ ਯਾਰ ਆਹ ਲੋਕੇਸ਼ਨ ਕਿਉਂ ਚੇਂਜ ਹੋ ਗਈ ਆ ਆਈਫੋਨ ਦਾ ਸਭ ਤੋਂ ਤਗੜਾ ਪੰਗਾ ਜਿਹੜਾ ਫੋਨ ਗਰਮ ਹੋ ਕੇ ਫਲੈਸ਼ ਡਿਸੇਬਲ ਤੇ ਘਰ ਦੇ ਬਾਹਰ ਆ ਗਏ ਆ ਤੇ ਆਪਾਂ ਖਰਚੇ ਦੀ ਗੱਲ ਕਰਨੇ ਆ 3,000-3,500 ਵੱਧ ਤੋਂ ਵੱਧ 4,000 ਰੁਪਈਆ ਹੱਦ ਵਧੀਆ ਤੇ 4,000 ਰੁਪਈਆ ਖੁੱਲਾ ਖਾ ਵੀ ਗਏ ਰਮਾਨ ਨਾਲ ਤੁਸੀਂ ਦਰਸ਼ਨ ਕਰਕੇ ਆ ਸਕਦੇ ਜੀ ਕਿਉਂ ਵੀ ਕਮ ਸੇ ਕਮ 5-6 ਦਿਨ 6 ਦਿਨ 7 ਦਿਨ ਲੱਗਦੇ ਆ ਤੇ ਅਸੀਂ ਇਹੋ ਕਹਾਂਗੇ
ਕਿ ਨਾ ਹੀ ਜ਼ਿਆਦਾ ਉੱਥੇ ਕੋਈ ਯਾਰ ਕੋਈ ਇੰਨੀ ਕੰਡੀਸ਼ਨ ਔਖੀ ਹੋਣ ਵਾਲੀ ਗੱਲ ਕਿ ਲੋਕੀ ਕਹਿ ਦਿੰਦੇ ਨਾ ਯਾਰ ਬੜਾ ਔਖਾ ਵਾ ਚੜ੍ਹਾਈ ਚੜ੍ਹਨੀ ਇੱਦਾਂ ਉੱਦਾਂ ਜਾਂ ਸਭ ਕੁਝ ਹੋ ਜਾਂਦਾ ਯਾਰ ਜੇ ਮੰਨ ਲਓ ਮੈਂ ਕਹਿੰਦਾ ਨਾ ਮੈਂ ਜਾ ਸਕਦਾ ਵਾਂ ਮੁੰਡੇ ਦੀ ਲੱਤ ਟੁੱਟੀ ਆ ਅਜੇ ਕੀ ਮਤਲਬ ਮੇਰੇ ਮੈਂ ਤੁਹਾਨੂੰ ਦੱਸੂਗਾ ਵੀ ਹਲੇ ਕਿ ਮੈਂ ਮੇਰੇ ਕੀ ਕਿਉਂ ਹੋਇਆ ਕਿਉਂ ਵੀ ਤਿੰਨ ਚਾਰ ਸਰਜਰੀਆਂ ਮੈਂ ਕਰਾ ਕੇ ਫਿਰ ਵੀ ਮੈਂ ਹੇਮਕੁੰਟ ਸਾਹਿਬ ਜਾ ਸਕਦਾ ਤੇ ਤੁਸੀਂ ਕਿਉਂ ਨੀ ਜਾ ਸਕਦੇ ਬੱਚੇ ਤੁਰੀ ਜਾਂਦੇ ਉੱਥੇ ਸਭ ਕੁਝ ਜਾ ਸਕਦੇ ਯਾਰ ਹਰ ਕੋਈ ਜਾ ਸਕਦਾ ਵਾ ਤੇ ਖਰਚਾ ਵੀ ਨਹੀਂ ਹੁੰਦਾ ਹਾਂ ਤੇ ਬਾਕੀ ਮਹਾਰਾਜ ਦੀ ਕਿਰਪਾ ਹੋਣੀ ਚਾਹੀਦੀ ਆ ਉਹਨੇ ਆਪੇ ਲੈ ਜਾਣਾ ਵਾ ਤੇ ਉਮੀਦ ਕਰਦੇ ਤੁਹਾਨੂੰ ਅੱਜ ਦਾ ਵਲੋਗ ਵਧੀਆ ਆਇਆ ਲੱਗਾ ਹੋਊਗਾ ਮੈਂ ਲੱਗਾ ਵਧੀਆ ਆਇਆ ਹੋਊਗਾ ਨਹੀਂ ਵਾਪਸ ਜਾਂਦੀ ਯਾਰੀ ਵਾਪਸ ਜਾਂਦੀ ਯਾਰੀ ਕੋਸ਼ਿਸ਼ ਕਰਿਓ ਏਸੀ ਡੱਬਾ ਬੁੱਕ ਕਰਾ ਕੇ ਜਾਓ ਹਾਂ ਇਹ ਗੱਲ ਹੈ ਕਿ ਵਧੀਆ ਅਰਮਾਨ ਨਾ ਕਿਉਂਕਿ ਬੰਦਾ ਥੱਕ ਜਾਂਦਾ ਇੱਕੋ ਦਮ ਬਰਫ਼ 'ਚ ਹੋਣਾ ਥੱਲੇ ਗਰਮੀ 'ਚ ਉਹ ਬੰਦਾ ਉੱਦਾਂ ਆਲਰੇਡੀ ਪੂਰਾ ਗੁੱਸੇ ਚ ਆ ਜਾਂਦਾ ਕਿ ਯਾਰ ਇੱਕੋ ਦਮ ਇੰਨੀ ਠੰਡ ਚੋਂ ਮੈਂ ਇੱਕੋ ਦਮ ਇੰਨੀ ਗਰਮੀ 'ਚ ਆ ਗਿਆ ਪੱਖੇ ਵੀ ਨੀ ਚੱਲਦੇ ਹੁੰਦੇ ਛੱਤ ਵਾਲੇ ਗਰਮੀ ਝੱਲੀ ਨੀ ਜਾਂਦੀ ਤੇ ਏਸੀ ਦਾ ਡੱਬਾ ਬੁੱਕ ਕਰਾ ਕੇ ਜਾਓ ਅਰਮਾਨ ਨਾਲ ਥੱਕੇ ਹੋਣਾ ਅਰਮਾਨ ਨਾਲ ਸੌਂਦੇ ਘਰੇ ਜਾਇਓ ਕਿਉਂ ਵੀ ਤੇ ਬਾਕੀ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਜੇ ਪਸੰਦ ਆਈ ਤਾਂ ਲਾਈਕ ਕਰ ਦਿਓ ਯਾਰ ਸ਼ੇਅਰ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਜੋ ਕਰਨਾ ਯਾਰ ਕਰ ਦਿਓ ਤੇ ਡੁੱਬ ਕੇ ਸਾਰਾ ਕੁਝ ਕਰ ਦਿਓ ਕਰੀ ਦਰਸ਼ਨ ਜ਼ਰੂਰ ਕਰਕੇ ਆਇਓ ਕਿਉਂ ਵੀ ਤੇ ਬਾਕੀ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਠੀਕ ਹੈ ਓਕੇ ਚੰਗਾ ਜੀ ਸਰ